ਤੁਹਾਡੇ ਨਾਲ ਥੋੜ੍ਹੀ ਜਿਹੀ ਚਰਚਾ ਕਰਨਾ ਚਾਹੁੰਦਾ ਵਾਂ ਜੋ ਪਿਛਲੇ ਕੁਛ ਦਿਨਾਂ ਤੋਂ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਜਿਹੜੀ ਜਿੱਤ ਹੋਈ ਆ ਉਸ ਤੋਂ ਬਾਅਦ ਬਿਲਕੁਲ ਬੇਤੁਕੀ ਅਤੇ ਬੇਲੋੜਾ ਵਿਵਾਦ ਉੱਠਿਆ ਹੋਇਆ ਔਰ ਕਈ ਤਰ੍ਹਾਂ ਦੇ ਸਾਡੇ 'ਤੇ ਟਿੱਪਣੀਆਂ ਹੋ ਰਹੀਆਂ ਬਿਨਾਂ ਵਜ੍ਹਾ ਹਾਲਾਂਕਿ ਕੋਈ ਐਡੀ ਵੱਡਾ ਇਸ਼ੂ ਨਹੀਂ ਗਾ ਪਰ ਫਿਰ ਵੀ ਜੋ ਕੱਲ੍ਹ ਭਗਵੰਤ ਸਿੰਘ ਮਾਨ ਨੇ ਇੰਟਰਵਿਊ ਦਿੱਤੀ ਆ ਜਾਂ ਉਸ ਤੋਂ ਪਹਿਲਾਂ ਕੁਛ ਇਹਨਾਂ ਦੇ ਹੋਰ ਆਗੂਆਂ ਨੇ ਇੰਟਰਵਿਊਜ਼ ਦਿੱਤੀਆਂ ਇਹ ਐਂ ਦਿਖਾ ਰਹੇ ਨੇ ਦੁਨੀਆਂ ਜਿੱਦਾਂ ਸੁਖਪਾਲ ਸਿੰਘ ਖਹਿਰਾ ਜਾਂ ਕੁਛ ਸਾਡੇ ਹੋਰ ਸਤਿਕਾਰਯੋਗ ਕੁਲੀਗਸ ਜਿਨ੍ਹਾਂ ਨੇ ਆਈਡੀਓਲੋਜੀਕਲ ਡਿਫਰੈਂਸਿਸ ਕਰਕੇ ਮੁੱਦਿਆਂ 'ਤੇ ਮਤਭੇਦ ਹੋਣ ਕਰਕੇ ਇਹਨਾਂ ਨਾਲ ਸਾਡਾ ਵਖਰੇਵਾਂ ਹੋਇਆ ਜਿਵੇਂ ਕਿ ਅਸੀਂ ਬਹੁਤ ਤਿਆਰ ਬੈਠੇ ਹਾਂ ਔਰ ਅਸੀਂ ਬਹੁਤ ਕਾਹਲੇ ਹਾਂ ਕਿ ਕਿਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਵਿੱਚ ਸਾਨੂੰ ਵਾਪਸ ਲਿਆ ਜਾਵੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਬਿਲਕੁਲ ਠੀਕ ਆ ਅਰਵਿੰਦ ਕੇਜਰੀਵਾਲ ਦੀ ਜਿਹੜੀ ਦਿੱਲੀ ਵਿੱਚ ਜਿੱਤ ਹੋਈ ਆ ਅਸੀਂ ਫਰਾਕ ਦਿੱਲੀ ਦਿਖਾਉਂਦੇ ਹੋਇਆਂ ਉਹਨਾਂ ਦੀ ਇਸ ਜਿੱਤ ਦੇ ਉੱਤੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਆ ਪਰ ਇਹਦਾ ਮਤਲਬ ਇਹ ਥੋੜ੍ਹਾ ਕਿ ਅਸੀਂ ਕੋਈ ਲੰਮੇ ਪੈ ਕੇ ਲਿਟ ਕੇ ਅਸੀਂ ਵਾਪਸ ਜਾਣ ਲਈ ਤਿਆਰ ਹੈ ਕਿਉਂਕਿ ਜਿਹੜਾ ਸਾਡਾ ਤਕਰਾਰ ਹੋਇਆ ਸੀ ਇਹਨਾਂ ਦੇ ਨਾਲ ਉਹ ਪ੍ਰਾਇਮਰੀਲੀ ਸ਼ੁਰੂ ਉਦੋਂ ਹੋਇਆ ਸੀਗਾ ਜਦੋਂ ਅਰਵਿੰਦ ਕੇਜਰੀਵਾਲ ਨੇ ਬਿਨਾਂ ਕਿਸੇ ਪਾਰਟੀ ਕੁਲੀਗ ਨੂੰ ਕੌਨਫੀਡੈਂਸ ਲਿਆ ਬਿਨਾਂ ਪੰਜਾਬ ਦੇ ਕਿਸੇ ਇਕਾਈ ਨੂੰ ਦੱਸਿਆ ਉਹਨਾਂ ਨੇ ਬਿਕਰਮ ਮਜੀਠੀਆ ਤੋਂ ਜਾ ਕੇ ਮਾਫ਼ੀ ਮੰਗੀ ਸੀ ਉਹ ਤੋਂ ਸਾਰਾ ਵਿਵਾਦ ਉੱਠਿਆ ਸੀਗਾ ਔਰ ਸਾਰਿਆਂ ਨੇ ਬੜਾ ਜ਼ਬਰਦਸਤ ਰਿਐਕਸ਼ਨ ਦਿੱਤਾ ਭਗਵੰਤ ਮਾਨ ਨੇ ਵੀ ਇੱਕ ਸਾਲ ਅਸਤੀਫਾ ਦੇ ਕੇ ਰੱਖਿਆ ਅਫਕੋਰਸ ਵਾਪਸ ਲੈਣ ਲੱਗੇ ਇਹ ਨਹੀਂ ਦੱਸਿਆ ਕਾਰਨ ਕਿ ਮੈਂ ਵਾਪਸ ਕਿਉਂ ਲੈ ਲਿਆ ਵੀ ਕੇਜਰੀਵਾਲ ਨੇ ਹੁਣ ਬਿਕਰਮ ਮਜੀਠੀਆ ਨੂੰ ਗੁਨਾਹਗਾਰ ਠਹਿਰਾਇਆ ਕਿ ਨਹੀਂ ਠਹਿਰਾਇਆ ਉਹ ਗੱਲ ਸਾਰੀ ਇੱਕ ਵੱਖਰੀ ਹੈਗੀ ਉੱਥੋਂ ਗੱਲ ਸ਼ੁਰੂ ਹੋਈ ਅਤੇ ਫਿਰ ਮੈਂ ਸਮਝਦਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ ਜਿਹੜੀ ਆਮ ਆਦਮੀ ਪਾਰਟੀ ਦੀ ਵਿਰੋਧੀ ਧਿਰ ਦੀ ਭੂਮਿਕਾ ਅਸੀਂ ਸਾਰੇ ਮਿਲ ਕੇ ਨਿਭਾ ਰਹੇ ਸੀ 20 ਦੇ 20 MLAs ਪਹਿਲਾਂ ਫੁਲਕਾ ਸਾਹਿਬ ਨੇ ਕੀਤੀ ਬੜੀ ਅੱਛੀ ਉਹਦੀ ਜਿਹੜਾ ਪਰਫੋਰਮੈਂਸ ਸੀ ਐਜ਼ ਲੀਡਰ ਆਫ ਆਪੋਜੀਸ਼ਨ ਬਾਅਦ ਵਿੱਚ ਜਦੋਂ ਮੈਨੂੰ ਮੌਕਾ ਮਿਲਿਆ ਸਾਰੇ ਕੁਲੀਗਸ ਨੇ ਅਸੀਂ ਮੈਂ ਇਕੱਲਾ ਕੋਈ ਕ੍ਰੈਡਿਟ ਨਹੀਂ ਲੈਂਦਾ ਇਸ ਗੱਲ ਦਾ ਪਰ ਅਸੀਂ ਸਾਰਿਆਂ ਨੇ ਕਲੈਕਟਿਵਲੀ ਵਿਧਾਨ ਸਭਾ ਦੇ ਅੰਦਰ ਅਤੇ ਵਿਧਾਨ ਸਭਾ ਦੇ ਬਾਹਰ ਜਿੰਨਾ ਵੀ ਸਾਡੇ ਵਿੱਚ ਦਮ ਸੀਗਾ ਅਸੀਂ ਸਭ ਨੇ ਨਾ ਸਿਰਫ ਕਾਂਗਰਸ ਸਰਕਾਰ ਦਾ ਬੜਾ ਜ਼ਬਰਦਸਤ ਵਿਰੋਧ ਕੀਤਾ ਬਲਕਿ ਸ਼੍ਰੋਮਣੀ ਅਕਾਲੀ ਦਲ ਨੂੰ ਉਹਨਾਂ ਦੀਆਂ ਕੀਤੀਆਂ ਨਲੇਕੀਆਂ ਜੋ 10 ਸਾਲ ਦਾ ਮਿਸਰੂਲ ਸੀਗਾ ਜੋ ਉੱਥੇ ਜੋ ਹਰ ਕਿਸਮ ਦੇ ਮਾਫੀਆ ਨੂੰ ਸ਼ਹਿ ਦਿੱਤੀ ਉਹਨਾਂ ਦਾ ਵੀ ਡਟ ਕੇ ਅਸੀਂ ਵਿਰੋਧ ਕੀਤਾ ਔਰ ਫਿਰ ਦੁਬਾਰਾ ਹੰਕਾਰ ਨਾ ਸਮਝਿਆ ਜਾਵੇ ਕਿਸੇ ਇੱਕ ਮਿਨਿਸਟਰ ਨੂੰ ਕਿਸੇ ਕਰਪਸ਼ਨ ਚਾਰਜਸ 'ਤੇ ਜਾਂ ਮਾਈਨਿੰਗ ਦੇ ਇਸ਼ੂ ਦੇ ਉੱਤੇ ਅਸਤੀਫਾ ਦੇਣ 'ਤੇ ਮਜਬੂਰ ਕੀਤਾ ਕਿੰਨੀ ਸਟੇਟਸ ਚੱਲ ਰਹੀਆਂ ਨੇ ਹੁਣ ਆਫਟਰ ਆਲ ਕੁਛ ਦੇਰ ਤੋਂ ਆਮ ਆਦਮੀ ਪਾਰਟੀ ਹੁਣ ਵੀ ਉਹਦੀ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੀ ਹੈ ਕਿੰਨੀਆਂ ਕੁ ਅਚੀਵਮੈਂਟਸ ਹੋ ਗਈਆਂ ਨੇ ਇਸ ਲਈ ਅਸੀਂ ਉਹ ਆਪਣਾ ਜਿਹੜਾ ਸਮਾਂ ਸੀਗਾ ਅਸੀਂ ਬੜਾ ਇਫੈਕਟਿਵਲੀ ਕੰਮ ਕਰ ਰਹੇ ਸੀ ਬਿਨਾਂ ਕਿਸੇ ਨੂੰ ਕੌਨਫੀਡੈਂਸ ਲਏ ਬਿਨਾਂ ਕਿਸੇ MLAs ਨੂੰ ਬੁਲਾਏ ਪੁੱਛੇ ਕਿ ਅਸੀਂ ਆਹ ਤਬਦੀਲੀ ਕਰਨਾ ਚਾਹੁੰਦੇ ਹਾਂ ਬਿਨਾਂ ਮੇਰੇ ਤੋਂ ਕਿਸੇ ਤਰ੍ਹਾਂ ਦੀ ਐਕਸਪਲੇਨੇਸ਼ਨ ਮੰਗੇ ਆਫਟਰ ਆਲ ਮੈਨੂੰ ਪਤਾ ਹੋਣਾ ਚਾਹੀਦਾ ਸੀਗਾ ਕਿ ਆਹ ਤੇਰੇ 'ਚ ਕਸੂਰ ਹੈ ਬਈ ਤੂੰ ਆਹ ਗੱਲ ਗਲਤ ਕੀਤੀ ਆ ਤੈਨੂੰ ਅਸੀਂ ਆਹ ਸ਼ੋਕੋਸ ਦੇ ਰਹੇ ਹਾਂ ਆਪਣੀ ਐਕਸਪਲੇਨੇਸ਼ਨ ਦੇ ਅਚਨਚੇਤ ਅਚਾਨਕ ਮੈਂ ਇੱਕ ਦਿਨ ਲੁਧਿਆਣੇ ਤੋਂ ਵਾਪਸ ਆ ਰਿਹਾ ਸੀ ਉੱਥੇ ਇੱਕ RSS ਦਾ ਪੋਲੀਟੀਕਲ ਐਕਟੀਵਿਸਟ ਦਾ ਮਰਡਰ ਹੋਇਆ ਸੀ ਅਤੇ ਮੈਂ ਉੱਥੇ ਉਹਨਾਂ ਨੂੰ ਮਿਲ ਕੇ ਉਹਨਾਂ ਦੇ ਪਰਿਵਾਰ ਨੂੰ ਹਾਲਾਂਕਿ RSS ਨਾਲ ਸਾਡਾ ਕੋਈ ਤੁਲਕ ਨਹੀਂ ਸੀਗਾ ਬਟ ਕਿਉਂਕਿ ਕੋਈ ਵੀ ਨਾਗਰਿਕ ਜਦੋਂ ਮਾਰਿਆ ਜਾਂਦਾ ਕੋਈ ਸਿਆਸੀ ਕਤਲ ਜਾਂ ਵੈਸੇ ਮਰਡਰ ਹੁੰਦਾ ਤਾਂ ਮੇਰਾ ਫਰਜ਼ ਸੀਗਾ ਉੱਥੇ ਜਾਣਾ ਤਾਂ ਵਾਪਸੀ 'ਤੇ ਮੈਨੂੰ ਪਤਾ ਲੱਗਿਆ ਕਿ ਤੁਹਾਨੂੰ ਤਾਂ ਕੇਜਰੀਵਾਲ ਸਾਹਿਬ ਨੇ ਟਵੀਟ ਕਰਕੇ ਟਵਿੱਟਰ 'ਤੇ ਲਾ ਤਾ ਵਿਚ ਵਾਜ਼ ਐਕਚੁਲੀ ਦ ਟਰਨਿੰਗ ਪੁਆਇੰਟ ਹੁਣ ਦੱਸ ਦਿਓ ਮੈਨੂੰ ਮੇਰੇ ਜਿਹੜੇ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਆਗੂ ਜਾਂ ਵੈਸੇ ਵੀ ਜਿਹੜੇ ਵਿਊਅਰਸ ਨੇ ਉਹਦੇ ਸਾਡਾ ਕੀ ਕਸੂਰ ਸੀ ਦੱਸੋ ਸਮਝਾਓ ਸਰ ਕੋਈ ਕਸੂਰ ਸੀਗਾ ਕੋਈ ਸਾਡੀ ਪਰਫੋਰਮੈਂਸ ਵਿੱਚ ਕਮੀ ਕੋਈ ਅਸੀਂ ਪਿੱਠ 'ਚ ਛੁਰਾ ਮਾਰਿਆ ਪਾਰਟੀ ਦੇ ਜਾਂ ਅਸੀਂ ਕੋਈ ਬੇਈਮਾਨੀ ਕੀਤੀ ਪੰਜਾਬ ਦੇ ਨਾਲ ਜਾਂ ਅਸੀਂ ਕੋਈ ਠੱਗੀ ਠੋਰੀ ਮਾਰੀ ਜਾਂ ਪੰਜਾਬ ਦੇ ਇਸ਼ੂਜ਼ ਦੇ ਉੱਤੇ ਗਵਰਨਮੈਂਟ ਨਾਲ ਕੰਪਰੋਮਾਈਜ਼ ਕੀਤਾ ਮੈਂ ਤਾਂ ਅੱਜ ਵੀ ਜਿਹੜਾ ਡਰੱਗਸ ਦਾ ਬਹੁਤ ਵੱਡਾ ਕੇਸ ਸੁਪਰੀਮ ਕੋਰਟ ਤੱਕ ਇਕੱਲਾ ਭੁਗਤ ਰਿਹਾ ਹਾਂ ਕੇਜਰੀਵਾਲ ਸਾਹਿਬ ਤਾਂ ਮਾਫ਼ੀ ਮੰਗ ਕੇ ਨਿਕਲ ਗਏ ਕਿ ਮੇਰਾ ਤਾਂ ਮੈਂ ਬੜਾ ਬਿਜ਼ੀ ਹਾਂ ਮੈਨੂੰ ਇੰਨੇ ਕੇਸ ਮੈਂ ਲੜ ਨਹੀਂ ਸਕਦਾ ਅਸੀਂ ਤਾਂ ਭੁਗਤ ਰਹੇ ਹਾਂ ਕਿਉਂ ਭੁਗਤ ਰਹੇ ਹਾਂ ਕਿਉਂਕਿ ਅਸੀਂ ਪੰਜਾਬ ਦੇ ਮੁੱਦਿਆਂ 'ਤੇ ਲੜਾਈ ਲੜਦੇ ਹੋਇਆਂ ਬਤੌਰ ਲੀਡਰ ਆਫ ਆਪੋਜੀਸ਼ਨ ਮੈਂ ਗਵਰਨਮੈਂਟ ਦੇ ਖਿਲਾਫ਼ ਡਟ ਕੇ ਲੜਾਈ ਲੜੀ ਸੀ ਔਰ ਮੈਂ ਉਸ ਵਾਹਿਗੁਰੂ ਤੋਂ ਡਰ ਕੇ ਕਹਿੰਦਾ ਬਿਲਕੁਲ ਨਹੀਂ ਡਰਦਾ ਅਸੀਂ ਲੜਾਂਗੇ ਅਸੀਂ ਉਸ ਕੇਸ ਨੂੰ ਅੰਜਾਮ ਤੱਕ ਜਿੱਥੇ ਤੱਕ ਮੈਨੂੰ ਜਾਣਾ ਪਿਆ ਸੁਪਰੀਮ ਕੋਰਟ ਦੇ ਹੁਣ 5 ਜੱਜਸ ਦਾ ਬੈਂਚ ਬਣਨ ਲੱਗਿਆ ਜਸਟ ਫੋਰ ਦੈਟ ਵਨ ਕੇਸ ਯੂ ਕੈਨ ਇਮੈਜਿਨ ਹਾਊ ਡੇਂਜਰਸ ਦੈਟ ਕੇਸ ਇਜ਼ ਹੈਵਿੰਗ ਸੈਡ ਦੈਟ ਮੈਂ ਦੁਬਾਰਾ ਫਿਰ ਇਸ ਗੱਲ 'ਤੇ ਆਉਣਾ ਚਾਹੁੰਦਾ ਕਿ ਇਹ ਜਿਹੜਾ ਹੰਕਾਰ ਆ ਇਹ ਇਹਨਾਂ ਦਾ ਕਿੱਦਣ ਜਾਵੇਗਾ ਠੀਕ ਹੈ ਦਿੱਲੀ ਜਿੱਤੇ ਨੇ ਪੰਜਾਬ 'ਚ ਕੀ ਜਿੱਤੇ ਨੇ ਦੱਸੋ ਜਿਹੜਾ ਪਿਛਲੇ ਕੁਛ ਸਮੇਂ ਤੋਂ ਜਿਹੜੀ ਇੱਕ ਓਪੋਜੀਸ਼ਨ ਦੀ ਪਰਫੋਰਮੈਂਸ ਸੀਗੀ ਹੁਣ ਅਖਬਾਰਾਂ ਲਿਖ ਰਹੀਆਂ ਨੋਰਮਲ ਕੋਲਮਨਿਸਟ ਲਿਖ ਰਹੇ ਨੇ ਨਿਊਟਰਲ ਪਰਸਨਸ ਲਿਖ ਰਹੇ ਨੇ ਕਿ ਆਮ ਆਦਮੀ ਪਾਰਟੀ ਆਪਣੀ ਓਪੋਜੀਸ਼ਨ ਦਾ ਰੋਲ ਅਦਾ ਕਰਨ ਵਿੱਚ ਫੇਲ ਹੋਈ ਹੈ ਮੈਂ ਤਾਂ ਨਹੀਂ ਕਹਿ ਰਿਹਾ ਇਹ ਔਰ ਲੋਕ ਕਹਿ ਰਹੇ ਨੇ ਕਿ ਅਕਾਲੀ ਦਲ ਜਿਹੜਾ ਵਾ ਉਹ ਇਹਨਾਂ ਤੋਂ ਕਿਤੇ ਹੀ ਅੱਗੇ ਜ਼ਿਆਦਾ ਲੰਘ ਗਿਆ ਵਾ ਇਹ ਆਪਣੀ ਗੱਲ ਨੂੰ ਸੁਧਾਰਨ ਨਾ
ਜੇ ਤੁਸੀਂ ਕਹੋ ਕਿ ਦਿੱਲੀ ਕੇਜਰੀਵਾਲ ਜਿੱਤ ਗਿਆ ਤੇ ਦਿੱਲੀ ਕੇਜਰੀਵਾਲ ਜਿੱਤ ਗਿਆ ਤੇ ਉਹੀ ਕੰਮ ਇੱਥੇ ਹੋ ਜਾਊਗਾ, ਕੋਈ ਜਾਦੂ ਦੀ ਛੜੀ ਥੋੜੋ ਹੈ, ਉਹੀ ਲੀਡਰਸ਼ਿਪ ਹੈ। ਬਲਕਿ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਲੀਡਰ ਨੇ ਆਪ ਨਕਾਰ ਤੇ ਕੱਢ ਤੇ ਛੋਟੇਪੁਰ ਸਾਹਿਬ ਨੂੰ ਕੱਢਤਾ। ਕੀ ਛੋਟੇਪੁਰ ਸਾਹਿਬ ਨੂੰ ਜਿਹੜਾ ਕੱਢਣ ਦਾ 2 ਲੱਖ ਦਾ ਸਟਿੰਗ ਦਾ ਇਲਜ਼ਾਮ ਲਾਇਆ ਸੀ, ਅੱਜ ਤੱਕ ਕਿਸੇ ਨੇ ਸਾਬਤ ਕੀਤਾ? ਉਹ ਡਾਕਟਰ ਗਾਂਧੀ ਨੂੰ ਕੱਢਤਾ, ਜਿਹੜਾ ਮਾੜਾ ਜਿਹਾ ਕੋਈ ਇਹਨਾਂ ਦੇ ਅੱਖ ਚੱਕ ਪਾ ਕੇ ਗੱਲ ਕਰਦਾ ਉਹਨੂੰ ਚੱਕ ਕੇ ਬਾਹਰ ਮਾਰਿਆ। ਔਰ ਦਿੱਲੀ ਦਾ ਤੇ ਪੰਜਾਬ ਦਾ ਮੈਂ ਫਿਰ ਕਹਿਣਾ ਚਾਹੁੰਦਾ ਅੰਤਰ ਆ। ਦਿੱਲੀ ਬੇਸਿਕਲੀ ਇੱਕ ਸਿਟੀ ਸਟੇਟ ਆ, ਜਿੱਦਾਂ ਸਿੰਗਾਪੁਰ ਆ ਜਾਂ ਹਾਂਗਕਾਂਗ ਆ, ਬਹੁਤ ਰੈਵਨਿਊ ਆ, ਸਾਰੇ ਟੈਕਸ ਦਿੰਦੇ ਨੇ, ਸਭ ਤੋਂ ਜ਼ਿਆਦਾ GST ਆ, ਰਕਬਾ ਕੋਈ ਨਹੀਂ ਗਾ। ਪੰਜਾਬ 3 ਲੱਖ ਕਰੋੜ ਰੁਪਏ ਦਾ ਕਰਜ਼ਾ ਹੀ ਆ, 30,000 ਕਰੋੜ ਰੁਪਇਆ ਅਸੀਂ ਇੱਕ ਸਾਲ ਦਾ ਇੰਟਰਸਟ ਭਰ ਰਹੇ ਹਾਂ। ਸਾਡੇ ਸਾਰੇ ਸਕੂਲ ਅਤੇ ਹੋਸਪਿਟਲ ਜਿਹੜੇ ਨੇ ਉਹ ਮੁਲਾਜ਼ਮਤ ਤੋਂ ਵਾਂਝੇ ਨੇ, ਕਿਉਂਕਿ ਸਰਕਾਰ ਕੋਲ ਪੈਸਾ ਨਹੀਂ ਗਾ। 1 ਲੱਖ ਕਰੋੜ ਰੁਪਏ ਦਾ ਕਿਸਾਨਾਂ ਦੇ ਸਿਰ 'ਤੇ ਕਰਜ਼ਾ, ਬੇਤਹਾਸ਼ਾ ਬੇਰੁਜ਼ਗਾਰੀ ਕਰਕੇ ਡਰੱਗਸ ਇੰਡਸਟਰੀ ਸਾਡੀ ਸਿਫਰ 'ਤੇ ਚਲੀ ਗਈ, ਕਿਉਂਕਿ ਸਾਰੇ ਹਿਲ ਸਟੇਟਸ ਨੂੰ ਪੈਕੇਜ ਦੇ ਕੇ BJP ਔਰ ਕਾਂਗਰਸ ਦੀਆਂ ਕੇਂਦਰ ਦੀਆਂ ਸਰਕਾਰਾਂ ਨੇ ਉਹ ਸਾਰਾ ਟ੍ਰੇਡ ਜਿਹੜਾ ਉਹ ਸਾਡੇ ਨੇਬਰਿੰਗ ਸਟੇਟ ਪਹਾੜੀ ਸੂਬਿਆਂ ਨੂੰ ਚਲੇ ਗਿਆ ਵਾ। ਔਰ ਇਸ ਤੋਂ ਇਲਾਵਾ ਅਸੀਂ ਬਾਰਡਰ ਸਟੇਟ ਹਾਂ, ਸਾਡੇ ਕੋਲ ਕੋਈ ਬੰਦਰਗਾਹ ਨਹੀਂ ਹੈ, ਸਾਡੇ ਕੋਲ ਕੋਈ ਓਪਰਚੁਨਿਟੀਜ਼ ਨਹੀਂ ਹੈ। ਔਰ ਇਸ ਤੋਂ ਇਲਾਵਾ ਸਾਡੀਆਂ ਪੋਲੀਟੀਕਲ ਡਿਮਾਂਡਸ ਆ, ਸਾਡਾ ਪਾਣੀ ਦਾ ਝਗੜਾ ਵਾ ਰਾਜਸਥਾਨ ਨਾਲ, 16 ਲੱਖ ਕਰੋੜ ਰੁਪਇਆ ਤਾਂ ਇਕੱਲੇ ਰਾਜਸਥਾਨ ਤੋਂ ਲੈਣਾ, ਹਰਿਆਣੇ ਤੋਂ ਪੈਸੇ ਲੈਣੇ, ਅਸੀਂ ਦਿੱਲੀ ਤੋਂ ਪੈਸੇ ਲੈਣੇ ਪਾਣੀ ਦੇ। 0.2 ਮਿਲੀਅਨ ਏਕੜ ਫੁੱਟ ਪਾਣੀ ਸਾਡਾ ਦਿੱਲੀ ਇਸਤੇਮਾਲ ਕਰ ਰਹੀ ਆ, ਔਰ ਕੇਜਰੀਵਾਲ ਔਨ ਰਿਕਾਰਡ ਹੈ ਕਿ ਅਸੀਂ ਪੰਜਾਬ ਦੇ ਪਾਣੀਆਂ ਦਾ ਬਿੱਲ ਦੇਵਾਂਗੇ। ਭਗਵੰਤ ਮਾਨ ਨੂੰ ਚਾਹੀਦਾ ਵਾ ਕਿ ਉਹਨਾਂ ਨੂੰ ਜਾ ਕੇ ਮਿਲਣ, ਉਹਨਾਂ ਨੂੰ ਕਹਿਣ ਕਿ ਪੰਜਾਬ ਦੇ ਪਾਣੀਆਂ ਦਾ ਬਿੱਲ ਦਿਓ ਤੁਸੀਂ, ਫਿਰ ਸਾਨੂੰ ਪਤਾ ਲੱਗੇਗਾ ਕਿ ਵਾਕਿਆ ਪੰਜਾਬ ਦੇ ਹਿਤੈਸ਼ੀ ਨੇ। ਇਸ ਲਈ ਪੰਜਾਬ ਦੇ ਇਸ਼ੂਜ਼ ਹੋਰ ਨੇ, ਦਿੱਲੀ ਦੇ ਇਸ਼ੂਜ਼ ਹੋਰ ਨੇ, ਹਰ ਇਲੈਕਸ਼ਨ ਦਾ ਇਸ਼ੂ ਹੋਰ ਹੁੰਦਾ। ਇਹੀ ਆਮ ਆਦਮੀ ਪਾਰਟੀ 2019 ਦੀਆਂ ਲੋਕ ਸਭਾ ਇਲੈਕਸ਼ਨਾਂ ਵਿੱਚ ਜਮਾਨਤਾਂ ਜ਼ਬਤ ਹੋਈਆਂ ਸੀਗੀਆਂ। ਸੋ ਯੂ ਕੈਨੋਟ ਰੈਪਲੀਕੇਟ ਵਨ ਇਲੈਕਸ਼ਨ ਰਿਜ਼ਲਟ ਔਰ ਰੈਪਲੀਕੇਟ ਵਨ ਮਾਡਲ ਔਫ ਵਨ ਸਟੇਟ ਔਨ ਦੀ ਅਦਰ ਸਟੇਟ, ਇਟ ਇਜ਼ ਐਬਸੋਲੂਟਲੀ ਨੋਟ ਪੋਸੀਬਲ। ਸੋ ਮੇਰੀ ਬੜੀ ਨਿਮਰਤਾ ਨਾਲ, ਪਿਆਰ ਸਤਿਕਾਰ ਨਾਲ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਬੇਨਤੀ ਆ, ਮਤ ਸਮਝਣਾ ਕਿ ਅਸੀਂ ਕਾਲੇ ਹਾਂ। ਹਾਂ, ਅਸੀਂ ਕਾਲੇ ਹਾਂ ਕਿ ਪੰਜਾਬ ਦੇ ਵਿੱਚ ਸਿਆਸੀ ਬਦਲ ਹੋਣਾ ਚਾਹੀਦਾ, ਅਸੀਂ ਸਾਰੇ ਚਾਹੁੰਦੇ ਹਾਂ। ਪਰ ਉਹਦੇ ਲਈ ਹੋਰ ਬਹੁਤ ਇੰਪੋਰਟੈਂਟ ਪਲੇਅਰਸ ਨੇ, ਉਹਦੇ ਬਹੁਤ ਸਾਰੇ ਆਗੂ ਇਸ ਤਰ੍ਹਾਂ ਨੇ, ਮੈਂ ਪਹਿਲਾਂ ਵੀ ਨਾਮ ਲੈ ਚੁੱਕਿਆ, ਜਿਹੜੇ ਪੰਜਾਬ ਲਈ ਲੜਦੇ ਨੇ, ਜਿਹੜੇ ਪੰਜਾਬ ਦੇ ਵਿੱਚ ਰੀਜਨਲ ਫੋਰਸ ਕ੍ਰੀਏਟ ਕਰਨਾ ਚਾਹੁੰਦੇ ਨੇ। ਅਸੀਂ ਨੈਸ਼ਨਲ ਪਾਰਟੀਆਂ ਤੋਂ ਪਹਿਲਾਂ ਹੀ ਤੰਗ ਨਾ, ਸਾਡੇ ਜਿਹੜਾ ਪੰਜਾਬੀ ਸੂਬਾ ਬਣਾਉਣ ਵਿੱਚ ਅੜਿੱਕਾ ਪਿਆ, ਮੋਰਚਾ ਲਾਉਣਾ ਪਿਆ, ਉਹ ਨੈਸ਼ਨਲ ਪਾਰਟੀ ਦੀ ਦੇਣ ਸੀਗੀ। ਸਾਡੇ ਪੰਜਾਬ ਦੇ ਪਾਣੀ ਜਿਹੜੇ ਅੱਜ ਅਸੀਂ ਸੁਪਰੀਮ ਕੋਰਟ ਤੱਕ ਲਟਕ ਰਹੇ, ਉਹ ਨੈਸ਼ਨਲ ਪਾਰਟੀ ਦੀ ਦੇਣ ਸੀਗੀ। ਸਾਡੇ ਦਰਬਾਰ ਸਾਹਿਬ 'ਤੇ ਹਮਲਾ, ਸਿੱਖਾਂ ਦਾ ਕਤਲੇਆਮ 1984 ਦੇ, ਸਾਰੀਆਂ ਨੈਸ਼ਨਲ ਪਾਰਟੀ ਦੀ ਦੇਣ ਸੀ। ਇਸ ਤੋਂ ਇਲਾਵਾ ਚੰਡੀਗੜ੍ਹ ਸਾਡਾ ਲਟਕ ਰਿਹਾ ਵਾ, ਸਾਡੀ ਆਪਣੀ ਯੂਨੀਅਨ ਟੈਰੀਟਰੀ ਜਿਹੜੀ ਪੰਜਾਬ ਨੇ ਬਣਾਈ ਸੀਗੀ, ਉਹ ਚੱਕ ਕੇ ਨਾਲ ਹਰਿਆਣੇ ਨੂੰ ਸਾਂਝੀ ਕਰਤੀ, ਉਹ ਨੈਸ਼ਨਲ ਪਾਰਟੀ ਦੀ ਦੇਣ ਸੀ। ਅਸੀਂ ਨੈਸ਼ਨਲ ਪਾਰਟੀ ਦੇ ਹਾਈਕਮਾਂਡ ਕਲਚਰ ਨੂੰ ਸਭ ਦੇਖ ਚੁੱਕੇ ਹਾਂ, ਅੱਛੀ ਤਰ੍ਹਾਂ ਪਰਖ ਚੁੱਕੇ ਹਾਂ। ਇਸ ਲਈ ਸਾਨੂੰ ਇਹ ਮਤ ਸਮਝੋ ਕਿ ਅਸੀਂ ਕੋਈ ਕੀ ਕਹਿੰਦੇ ਆ, ਕੋਈ ਐਵੇਂ ਕੀੜੇ ਮਕੌੜੇ ਟਾਈਪ ਫਿਰਦੇ ਇੱਥੇ। ਅਸੀਂ ਸਾਡੇ ਲਈ ਪਹਿਲਾਂ ਸਭ ਤੋਂ ਆਪਣੀ ਸੈਲਫ ਰਿਸਪੈਕਟ, ਮਾਣ ਸਤਿਕਾਰ, ਸਾਡੀ ਆ ਪੱਗ ਜਿਹੜੀ ਆ, ਦਿਸ ਇਜ਼ ਮੋਸਟ ਇੰਪੋਰਟੈਂਟ। ਔਰ ਮੈਂ ਇੱਕ ਗੱਲ ਹੋਰ ਇੱਥੇ ਅਖੀਰ 'ਚ ਕਹਿਣਾ ਚਾਹੁੰਦਾ ਆਪਣੇ ਸਾਰੇ ਵਿਊਅਰਸ ਨੂੰ ਔਰ ਸਾਰੇ ਜਿਹੜੇ ਮੈਨੂੰ ਕੰਡੈਮ ਵੀ ਕਰਦੇ ਆ, ਮੈਨੂੰ ਪਹਿਲਾਂ ਦੱਸੋ ਮੇਰਾ ਕਸੂਰ ਕੀ ਸੀਗਾ। ਕੋਈ ਕੁਛ ਤਾਂ ਅਕਸਰ ਬੇਈਮਾਨੀ, ਕੋਈ ਦਗਾ ਕੀਤਾ ਹੋਊਗਾ ਸਟੇਟ ਦੇ ਨਾਲ, ਹੈ ਨਹੀਂ ਤੁਹਾਡੇ ਕੋਲ ਕੋਈ ਵਾਜਿਬ ਗਰਾਊਂਡ ਨੀਗਾ। ਔਰ ਜਿਹੜਾ ਮੇਰਾ, ਜਿਹੜੇ ਲੋਕ ਮੈਨੂੰ ਅੱਛੀ ਤਰ੍ਹਾਂ ਸਮਝਦੇ ਨੇ, ਸਾਨੂੰ ਜਾਣਦੇ ਨੇ, ਇੱਕ ਵਾਰ ਝਾਤ ਮਾਰੋ 90 ਦੇ ਦਹਾਕੇ ਦੇ ਵਿੱਚ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਦਾ ਇੱਦਾਂ ਹੀ ਪੋਲੀਟੀਕਲ ਡਿਫਰੈਂਸ ਹੋਏ ਸੀ ਮਿਸਟਰ ਬਾਦਲ ਨਾਲ। ਉਹ ਸਾਡਾ, ਅਸੀਂ ਜ਼ਮੀਨ ਨਹੀਂ ਸੀ ਮੰਡਣੀ ਬਾਦਲ ਦੇ ਨਾਲ, ਔਰ ਅਸੀਂ ਤੋੜਾ ਸਾਹਿਬ ਹੁਣੀ ਆ, ਅਸੀਂ ਸਾਰੇ ਜਿਹੜੇ ਸੀਗੇ ਇਸ ਫਿਊਡਲਿਜ਼ਮ ਦਾ, ਇਸ ਰਜਵਾੜਿਆ ਪਰਿਵਾਰ ਦਾ ਸ਼ੁਰੂ ਤੋਂ ਵਿਰੋਧ ਕਰਦੇ ਸੀ, ਅੱਜ ਤੱਕ ਕਰਦੇ ਹਾਂ। ਔਰ ਜਦੋਂ ਦੇਖਿਆ ਉਹਨਾਂ ਨੇ ਕਿ ਸਰਦਾਰ ਸੁਖਜਿੰਦਰ ਸਿੰਘ ਜੀ ਹੁਣੀ ਮੇਰੇ ਨਾਲ ਨਾਰਾਜ਼ਗੀ ਕਰਦੇ, ਉਹਨਾਂ ਨੇ ਮੈਨੂੰ ਸਾਡੇ ਘਰ ਸੁਣੇ ਭੇਜੇ ਕਿ ਸਰਦਾਰ ਸਾਹਿਬ ਤੁਸੀਂ ਐਂ ਕਰੋ, ਰੈਸਟ ਕਰ ਲਓ, ਜਿੱਦਾਂ ਬਾਕੀ ਅਕਾਲੀ ਆਗੂਆਂ ਨੂੰ ਰੈਸਟ ਕਰਨ ਨੂੰ ਕਿਹਾ ਗਿਆ। ਉਹਨਾਂ ਦੇ ਪੁੱਤਰ ਚੱਕੇ ਬਾਦਲ ਸਾਹਿਬ ਨੇ, ਚਾਹੇ ਉਹ ਢੀਂਡਸਾ ਸਾਹਿਬ ਦਾ ਸੀਗਾ ਜਾਂ ਤਲਵੰਡੀ ਸਾਹਿਬ ਦਾ ਬੇਟਾ ਸੀ ਜਾਂ ਹੋਰ ਜਿਹੜੇ ਸੀਨੀਅਰ ਆਗੂ ਸੀ ਉਸ ਵਕਤ, ਉਹਨਾਂ ਨੇ ਕਿਹਾ ਤੁਸੀਂ ਐਂ ਕਰੋ, ਤੁਸੀਂ ਰੈਸਟ ਕਰੋ, ਬਾਦਲ ਸਾਹਿਬ ਸੁਣਿਆ ਭੇਜਦੇ ਸੀਗੇ, ਤੁਸੀਂ ਸੁਖਪਾਲ ਨੂੰ ਮੈਨੂੰ ਦੇ ਦਿਓ। ਮੈਂ ਤਾਂ ਅਗਰ MLA ਬਣਨਾ ਜਾਂ ਮਿਨਿਸਟਰ ਬਣਨਾ ਸੀਗਾ, ਮੈਂ ਤਾਂ 1997 'ਚ ਬਣ ਜਾਣਾ ਸੀਗਾ। ਆਈ ਸ਼ੁੱਡ ਨੋਟ ਹੈਵ ਵੇਟਡ 22-23 ਈਅਰਸ। ਇਸ ਲਈ ਵੇਟ ਕੀਤਾ ਕਿਉਂਕਿ ਜਿਹਨਾਂ ਨਾਲ ਸਾਡਾ ਤਕਰਾਰ ਹੋ ਗਿਆ ਇੱਕ ਵਾਰ, ਜਿਹਨਾਂ ਨੇ ਸਾਡੀ ਤੋਹੀਨ ਕੀਤੀ, ਜਿਹਨਾਂ ਨੇ, ਜਿਹੜੇ ਮੇਰੇ ਪਿਤਾ ਜੀ ਨੇ ਕੁਰਬਾਨੀਆਂ ਸੀ, ਨੈਸ਼ਨਲ ਸਿਕਿਉਰਿਟੀ ਐਕਟ 'ਚ ਜੇਲ੍ਹਾਂ ਕੱਟੀਆਂ ਸੀ, ਜਿਹਨਾਂ ਨੇ ਉਹਨਾਂ ਗੱਲਾਂ ਨੂੰ ਅੱਖੋ ਪਰੋਖੇ ਕੀਤਾ, ਅਸੀਂ ਇਹ ਮਨ ਬਣਾਇਆ ਕਿ ਇਸ ਗੱਲ ਦਾ ਲੜ ਕੇ ਬਦਲਾ ਲਵਾਂਗੇ। ਔਰ ਚਾਹੇ ਬਾਕੀ ਕੰਪਰੋਮਾਈਜ਼ ਕਿਸੇ ਨੇ ਕੀਤਾ ਜਾਂ ਨਹੀਂ ਕੀਤਾ ਬਾਦਲ ਨਾਲ, ਆਈ ਡੋ ਨੋਟ ਨੋ, ਪਰ ਅਸੀਂ ਲਗਾਤਾਰ ਕੰਸਿਸਟੈਂਟਲੀ ਬਾਦਲ ਦੀਆਂ ਟੱਬਰਵਾਦ ਦੀਆਂ ਅਤੇ ਰਜਵਾੜੇ ਸ਼ਾਹੀ ਦੀਆਂ ਨੀਤੀਆਂ ਦਾ ਵਿਰੋਧ ਕੀਤਾ। ਔਰ ਵਾਹਿਗੁਰੂ ਦੀ ਕਿਰਪਾ ਦੇ ਨਾਲ 2007 ਵਿੱਚ ਮੈਂ
ਇਸੇ ਭਲਤ ਵਿਧਾਨ ਸਭਾ ਚੋਂ ਐਮ ਐਲ ਏ ਬਣਿਆ ਔਰ ਫਿਰ ਉਸ ਤੋਂ ਬਾਅਦ ਲਗਾਤਾਰ ਕੰਸਿਸਟੈਂਟਲੀ ਆਪਣੇ ਸੂਬੇ ਲਈ ਕੰਮ ਕੀਤਾ। ਸੋ ਮੇਰਾ ਸੁਨੇਹਾ ਔਰ ਮੈਂ ਮੀਡੀਆ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਵੀ ਕਈ ਵਾਰ ਅਨਸੈਸਰੀ ਐਗਰੀਵੇਟ ਕਰਦੇ ਹੋ, ਮੇਰੇ ਕੋਲ ਆਣ ਕੇ ਪੁੱਛਣ ਲੱਗ ਜਾਂਦੇ ਹੋ ਤੁਸੀਂ ਕਦੋਂ ਜਾ ਰਹੇ ਹੋ ਜੀ ਆਮ ਆਦਮੀ ਪਾਰਟੀ। ਮੈਨੂੰ ਕਿਸੇ ਨੇ ਮੈਨੂੰ ਨਾ ਤਾਂ ਮੈਨੂੰ ਕਿਸੇ ਨੇ ਅਪਰੋਚ ਕੀਤਾ ਵਾ, ਨਾ ਮੈਨੂੰ ਕਿਸੇ ਨੇ ਕਿਹਾ। ਫਿਰ ਮੀਡੀਆ ਉਹੀ ਜਾ ਕੇ ਭਗਵੰਤ ਮਾਨ ਪੁੱਛਣ ਲੱਗ ਜਾਂਦਾ, ਖਹਿਰਾ ਸਾਹਿਬ ਨੇ ਸ਼ਰਤਾਂ ਰੱਖਤੀਆਂ, ਮੈਂ ਕੋਈ ਮੇਰੀ ਕੋਈ ਸ਼ਰਤ ਵਾਲੀ ਗੱਲ ਤਾਂ ਉਦੋਂ ਆਊ ਜਦੋਂ ਕੋਈ ਗੱਲ ਚੱਲੂਗੀ। ਹਾਂ, ਜਿੱਦਣ ਕਿਤੇ ਕੋਈ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਕੋਈ ਗੱਲ ਚਲਾਈ, ਉਦੋਂ ਟੇਬਲ 'ਤੇ ਬੈਠ ਕੇ ਜੋ ਕੁਛ ਵਾਪਰਿਆ, ਸਾਰੀਆਂ ਗੱਲਾਂ ਇੰਕਲੂਡਿੰਗ ਜੋ ਡਰੱਗਸ 'ਤੇ ਮਾਫੀ ਸੀਗੀ, ਇੰਕਲੂਡਿੰਗ ਅਨਡੈਮੋਕ੍ਰੈਟਿਕ ਤਰੀਕੇ ਨਾਲ ਕਿਸੇ ਨੂੰ ਰਿਮੂਵ ਕਰਨਾ, ਇੰਕਲੂਡਿੰਗ ਸੰਜੇ ਅਤੇ ਦੁਰਗੇਸ਼ ਦਾ ਜੋ ਰੋਲ ਸੀ ਪੰਜਾਬ ਦੇ ਵਿੱਚ, ਜਿਸ ਢੰਗ ਦੇ ਨਾਲ ਉਹਨਾਂ ਨੇ ਟਿਕਟਾਂ ਦੇ ਵਿੱਚ ਆਪ ਹੁਦਰਾਪਨ ਕੀਤਾ, ਔਰ ਜੋ ਇੱਥੇ ਇਲਜ਼ਾਮ ਲੱਗੇ ਆਮ ਆਦਮੀ ਦੀ ਪਾਰਟੀ ਦੀ ਲੀਡਰਸ਼ਿਪ 'ਤੇ, ਜੋ ਕਿਸੇ ਵੀ ਆਦਮੀ ਨੂੰ ਚਿਹਰਾ ਨਹੀਂ ਬਣਾ ਸਕੇ। ਭਗਵੰਤ ਨੂੰ ਮੈਂ ਕਹਿਣਾ ਚਾਹੁੰਦਾ, ਅਸੀਂ ਕਦੀ ਇਤਰਾਜ਼ ਕੀਤਾ ਸੀਗਾ ਕਿ ਕੇਜਰੀਵਾਲ ਤੈਨੂੰ ਜੇ ਚਿਹਰਾ ਬਣਾ ਦਿੰਦਾ? ਤੁਹਾਡੇ ਤੋਂ ਉਦੋਂ ਵੀ ਨਹੀਂ ਭਰੋਸਾ ਕੀਤਾ। ਤੁਸੀਂ ਸਾਰੇ ਹੁਣ ਵੀ ਫੇਸਬੁੱਕ 'ਤੇ ਲਿਖ ਰਹੇ ਹੋ ਕਿ ਭਗਵੰਤ 2022 ਦਾ ਉਮੀਦਵਾਰ, 22 ਦਾ ਉਮੀਦਵਾਰ, ਕੇਜਰੀਵਾਲ ਨੇ ਤਾਂ ਤੁਹਾਨੂੰ ਅੱਜ ਤੱਕ ਵੀ ਨਹੀਂ ਚਿਹਰਾ ਬਣਾਇਆ। ਸਾਨੂੰ ਕੋਈ ਇਤਰਾਜ਼ ਨਹੀਂਗਾ, ਲੇਕਿਨ ਕੇਜਰੀਵਾਲ ਨੇ ਉਦੋਂ ਉਹਦੇ ਉਹਨਾਂ ਦੇ ਮਨ ਵਿੱਚ ਕੀ ਸੀਗਾ ਉਹੀ ਦੱਸ ਸਕਦੇ, ਲੇਕਿਨ ਕਿਸੇ ਨੂੰ ਪੰਜਾਬ ਦੇ ਵਿੱਚ ਅੱਗੇ ਪ੍ਰੋਜੈਕਟ ਨਹੀਂ ਕੀਤਾ, ਫੇਲੀਅਰ ਸੀ। ਔਰ ਜਿਹਨਾਂ ਲੋਕਾਂ ਨੇ ਪੰਜਾਬ ਦੀ 100 ਤੋਂ 20 ਸੀਟ ਲਿਆਂਦੀ, ਉਹਨਾਂ ਨੂੰ ਇੱਕ ਵਾਰ ਨਹੀਂ ਪੁੱਛਿਆ ਦਿੱਲੀ ਵਿੱਚ, ਬਲਕਿ ਇੱਕ ਨੂੰ ਰਾਜ ਸਭਾ ਐਮ ਪੀ ਬਣਾ ਦਿੱਤਾ, ਅਤੇ ਦੁਰਗੇਸ਼ ਪਾਠਕ ਨੂੰ ਜਿਹੜਾ ਇੱਕ ਨਕਾਰਿਆ ਹੋਇਆ ਬੰਦਾ ਸੀ ਪੰਜਾਬ ਦੇ ਵਿੱਚੋਂ, ਉਸ ਨੂੰ ਇਹਨਾਂ ਨੇ ਦੁਬਾਰਾ ਵਿਧਾਨ ਸਭਾ ਦੇ ਵਿੱਚ ਇਲੈਕਸ਼ਨ ਲੜਾਈ ਹੈ। ਇਹਦਾ ਮਤਲਬ ਕੇਜਰੀਵਾਲ ਡਜ਼ ਨੋਟ ਬਿਲੀਵ ਇਨ ਟਰਾਂਸਪੇਰੈਂਸੀ, ਡਜ਼ ਨੋਟ ਬਿਲੀਵ ਇਨ ਅਕਾਊਂਟੇਬਿਲਿਟੀ। ਜੋ ਹੋ ਗਿਆ ਹੋ ਗਿਆ, ਪਰਦਾ ਡਾਲ ਦਿਓ ਉਸ ਉੱਪਰ। ਅਤੇ ਜੇ ਅਸੀਂ ਸਾਰੇ ਜਿੰਨੇ ਸੀ, ਚਾਹੇ ਉਹ ਕੰਵਰ ਸੰਧੂ ਸਾਹਿਬ ਸੀ, ਨਾਜਰ ਸਿੰਘ ਸੀ, ਸਾਰੇ ਇੱਕੋ ਗੱਲ ਕਹਿੰਦੇ ਰਹੇ ਕਿ ਘੱਟੋ ਘੱਟ ਜੋ ਇਲੈਕਸ਼ਨ ਦੇ ਰਿਜ਼ਲਟਸ, ਜੋ ਹਾਰ ਹੋਈ ਉਹਦੀ ਰਿਵਿਊ ਤਾਂ ਕਰ ਲਓ, ਅੱਜ ਤੱਕ ਕਿਸੇ ਨੇ ਰਿਵਿਊ ਨਹੀਂ ਕੀਤੀ। ਇਹ ਸਾਰੀਆਂ ਗੱਲਾਂ, ਅਗਰ ਕੋਈ ਗੱਲ ਚਲਾਵੇਗਾ, ਇਹ ਸਾਰੀਆਂ ਗੱਲਾਂ ਉਹਦੇ ਵਿੱਚ ਹੋਣਗੀਆਂ। ਕੋਈ ਕੁਰਸੀ, ਕੋਈ ਅਹੁਦਾ, ਦੈਟ ਇਜ਼ ਆਲ ਐਬਸੋਲੂਟਲੀ ਸੈਕੰਡਰੀ। ਕੁਛ ਲੋਕ ਲਿਖੀ ਜਾਂਦੇ ਨੇ ਜੀ ਕੁਰਸੀ, ਕੁਰਸੀ ਦੇ ਭੁੱਖੇ। ਕਿਹੜੀ ਕੁਰਸੀ ਦੇ ਭੁੱਖੇ ਦੱਸੋ? ਕੁਰਸੀ ਨੂੰ ਤਾਂ ਮੈਂ ਲੱਤ ਮਾਰ ਦਿੱਤੀ ਹੈ। ਜੇ ਮੈਂ ਲੀਡਰ ਆਫ ਓਪੋਜੀਸ਼ਨ ਹੁੰਦੇ ਹਾਂ, ਇਹਨਾਂ ਦਾ ਮਿੰਤ ਤਰਲਾ ਕਰੀ ਜਾਂਦਾ ਦਿੱਲੀ ਆਉਣ ਦਾ, ਮੈਨੂੰ ਕਿਸ ਨੇ ਲਾਉਣਾ ਸੀਗਾ? ਮੈਂ ਤਾਂ ਜਾਣਦਿਆਂ ਹੋਇਆਂ ਔਰ ਡਰੱਗਸ ਦੇ ਉੱਤੇ ਜਿਹੜੀ ਮਾਫ਼ੀ ਮੰਗੀ ਕੇਜਰੀਵਾਲ ਨਾਲ, ਜੇ ਮੈਂ ਵੀ ਲਿਖ ਜਾਂਦਾ ਭਗਵੰਤ ਮਾਨ ਵਾਂਗੂ, ਮੈਨੂੰ ਕਿਹਨੇ ਲਾਉਣਾ ਸੀਗਾ? ਬਟ ਆਈ ਟੁੱਕ ਅ ਸਟੈਂਡ ਬਿਕੋਜ਼ ਡਰੱਗਸ 'ਤੇ ਸਾਰਾ ਕੈਂਪੇਨ ਚਲਾਇਆ ਗਿਆ ਸੀ ਆਮ ਆਦਮੀ ਪਾਰਟੀ ਵੱਲੋਂ। ਸਾਡੇ ਨੌਜਵਾਨ ਬੱਚਿਆਂ ਤੋਂ, ਆਮ ਗਰੀਬਾਂ ਤੋਂ ਬੋਰਡ ਲਗਵਾਏ ਸੀ, ਫੋਟੋਆਂ ਲਵਾ ਕੇ ਉਹਨਾਂ ਦੇ ਟੈਲੀਫੋਨ ਨੰਬਰ ਦੇ ਦਿੱਤੇ ਗਏ ਸੀਗੇ। ਇਹਦਾ ਮਤਲਬ ਕਿ ਅਸੀਂ ਉਹਨਾਂ ਨੂੰ ਫਸਾ ਦਈਏ ਅਤੇ ਆਪ ਪਤਲੀ ਗਲੀ 'ਚੋਂ, ਚੋਰ ਗਲੀ 'ਚੋਂ ਨਿਕਲ ਜਾਈਏ। ਫਰਜ਼ ਕਰੋ ਅਕਾਲੀ ਦਲ ਦੀ ਸਰਕਾਰ ਬਣ ਜਾਂਦੀ ਕੇਜਰੀਵਾਲ ਸਾਹਿਬ 2017 ਦੇ ਵਿੱਚ, ਉਹਨਾਂ ਨੇ ਰੋਲ ਦੇਣੇ ਸੀਗੇ ਸਾਰੇ, ਇਕੱਲੇ ਇਕੱਲੇ ਨੂੰ ਘਰੋਂ ਕੱਢ ਕੱਢ ਕੇ ਲਿਆ ਕੇ ਪਰਚੇ ਦਰਜ ਕਰਨੇ ਸੀਗੇ। ਤੁਸੀਂ ਪਤਾ ਬੜੇ ਕਨਵੀਨੀਅੰਟਲੀ ਮਾਫ਼ੀ ਮੰਗ ਕੇ ਭੱਜ ਗਏ। ਇਹ ਸਾਰੇ ਇਸ਼ੂਜ਼ ਹੋਣਗੇ, ਇਹ ਸ਼ਰਤਾਂ ਨਹੀਂ ਗੀਆਂ, ਦੀਜ਼ ਆਰ ਡਿਬੇਟੇਬਲ ਡਿਸਕਸੇਬਲ ਇਸ਼ੂਜ਼। ਅਗਰ ਕੋਈ ਗੱਲ ਚਲਾਵੇਗਾ, ਮੈਂ ਫਿਰ ਇੱਕ ਵਾਰ ਕਲੀਅਰ ਕਰਨਾ ਚਾਹੁੰਦਾ, ਨਾ ਸਾਨੂੰ ਕਿਸੇ ਨੇ ਅਪਰੋਚ ਕੀਤਾ, ਨਾ ਅਸੀਂ ਕੋਈ ਸ਼ਰਤ ਰੱਖੀ, ਨਾ ਅਸੀਂ ਇੰਟਰਸਟਡ ਹਾਂ ਇੱਦਾਂ ਕਿਸੇ ਤਰੀਕੇ ਦੇ ਨਾਲ ਤੁਰੇ ਜਾਂਦੇ ਮਿੰਨਤਾਂ ਕੱਢਣ ਵਿੱਚ। ਸਾਡਾ ਕੋਈ ਸਿਆਸੀ ਭਵਿੱਖ ਹੋਵੇ ਨਾ ਹੋਵੇ, ਦੈਟ ਇਜ਼ ਸੈਕੰਡਰੀ। ਉਹ ਬੈਠਾ ਵਾਹਿਗੁਰੂ ਪਰਮਾਤਮਾ, ਕੁਦਰਤ ਬਹੁਤ ਬੇਅੰਤ ਹੈ। ਜਿਹੜੇ ਲੋਕ ਹੰਕਾਰ ਕਰਦੇ ਨੇ, ਇੱਥੇ ਸ਼ੀਸ਼ਾ ਦਿਖਾ ਦਿੱਤਾ ਜਾਂਦਾ ਉਹਨਾਂ ਨੂੰ। ਇਸ ਲਈ ਇਹ ਚਰਚਾ ਨੂੰ ਕਿਰਪਾ ਕਰਕੇ ਇੱਥੇ ਹੀ ਸਮਾਪਤ ਕੀਤਾ ਜਾਵੇ। ਅਸੀਂ ਜਿੰਨੀ ਸਾਡੇ 'ਚ ਸ਼ਕਤੀ ਹੋਊਗੀ, ਅਸੀਂ ਚਾਹੇ ਨਵਜੋਤ ਸਿੰਘ ਸਿੱਧੂ, ਡਾਕਟਰ ਗਾਂਧੀ, ਬੈਂਸ ਬ੍ਰਦਰਸ, ਛੋਟੇਪੁਰ, ਸੁਖਦੇਵ ਸਿੰਘ ਢੀਂਡਸਾ, ਟਕਸਾਲੀ ਅਕਾਲੀ ਦਲ, ਜਿਹੜੇ ਪੰਜਾਬ ਦੇ ਹਿੱਤ ਦੀ ਗੱਲ ਕਰਦੇ ਨੇ, ਜਿਹੜੇ ਪੰਜਾਬ ਦੇ ਦੀ ਧਰਤੀ 'ਤੇ ਪੰਜਾਬ ਦੇ ਫੈਸਲੇ ਲੈਣ ਦਾ ਦੀ ਹਿੰਮਤ ਰੱਖਦੇ ਆ, ਅਸੀਂ ਯਤਨ ਕਰਾਂਗੇ ਕਿ ਉਹਨਾਂ ਸਾਰਿਆਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਗੱਲ ਨੂੰ ਅੱਗੇ ਵਧਾਇਆ ਜਾਵੇ। ਇਹ ਮੇਰਾ ਇਸ ਵਕਤ ਦਾ ਪੋਲੀਟੀਕਲ ਏਮ ਨਜ਼ਰ ਆਉਣਾ ਚਾਹੀਦਾ। ਇਸ਼ੂਜ਼ ਹੋਰ ਬਹੁਤ ਸੀਗੇ, ਲੇਕਿਨ ਅੱਜ ਮੈਂ ਸਿਰਫ ਇਹਨਾਂ ਦਾ, ਇਹ ਜਿਹੜੀ ਕੱਲ੍ਹ ਪਰਸੋਂ ਚੌਥ ਦੀ 5-7 ਦਿਨਾਂ ਦੀ ਬਿਆਨਬਾਜ਼ੀ ਚੱਲ ਰਹੀ, ਉਸ ਨੂੰ ਠੱਲ ਪਾਉਣ ਵਾਸਤੇ ਆਪਣੇ ਵਿਚਾਰ ਰੱਖੇ ਨੇ। ਮੈਨੂੰ ਪਤਾ ਵਾ ਕੁਛ ਲੋਕਾਂ ਨੂੰ ਆਦਤ ਪਈ ਹੈ ਗਾਲਾਂ ਕੱਢਣ ਦੀ, ਗਲਤ ਮਲਤ ਸ਼ਬਦ ਲਿਖਣ ਦੀ। ਯੂ ਆਰ ਵੈਲਕਮ ਟੂ ਡੂ ਸੋ, ਬਟ ਜਿਹੜੇ ਲੋਕ ਲੌਜੀਕਲੀ ਗੱਲ ਨੂੰ ਸਮਝਣਾ ਚਾਹੁੰਦੇ ਨੇ, ਉਹਨਾਂ ਵਾਸਤੇ ਮੇਰੀ ਅੱਜ ਦੀ ਇਹ ਤਰਕ ਸੀ। ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ, ਥੈਂਕ ਯੂ।